ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਪਰ 8 ਕੁੰਡੇ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 4 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਪਹਿਲਾ ਕੁੰਡਾ ਚਾਹੇ ਬੁਣ ਲਵੋ ਚਾਹੇ ਬਿਨ ਬੁਣੇ ਤਾਰੋ, ਇਹ ਤੁਹਾਡੀ ਆਪਣੀ ਮਰਜ਼ੀ। 2 ਕੁੰਡੇ ਸਿੱਧੇ ਬਣਾਂਗੇ। ਅਗਲੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਤੇ ਇਸ ਨੂੰ ਦੁਬਾਰਾ ਖੱਬੀ ਸਿਲਾਈ ਵਿੱਚ ਲਵਾਂਗੇ ਤੇ ਇਹਦੇ ਉੱਪਰ ਦੀ 4 ਕੁੰਡੇ ਉਲਟਾਵਾਂਗੇ। 1 2 3 4 ਸਿਲਾਈ ਪਰ ਇਸ ਤਰ੍ਹਾਂ ਵਲ ਪਾ ਕੇ ਇਹ ਕੁੰਡਾ ਸਿੱਧਾ ਬੁਣ ਲਵਾਂਗੇ। ਅੱਗੇ 2 ਕੁੰਡੇ ਸਿੱਧੇ ਬਣਾਂਗੇ। 1 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਤੇ ਇਸ ਨੂੰ ਖੱਬੀ ਸਿਲਾਈ ਵਿੱਚ ਲੈ ਲਵਾਂਗੇ ਤੇ 4 ਕੁੰਡੇ ਉਲਟਾ ਦੇਵਾਂਗੇ ਇਹਦੇ ਉੱਪਰ ਦੀ। 1 2 3 4 ਸਿਲਾਈ ਉੱਪਰ ਇਸ ਤਰ੍ਹਾਂ ਵਲ ਮਾਰ ਕੇ ਇਹਨੂੰ ਸਿੱਧਾ ਬਣਾਂਗੇ। 2 ਕੁੰਡੇ ਸਿੱਧੇ ਬਣਾਂਗੇ। 2 ਕੁੰਡਿਆਂ ਦਾ ਇੱਕ ਕਰਾਂਗੇ। ਖੱਬੀ ਸਿਲਾਈ ਵਿੱਚ ਲੈ ਕੇ ਇਹਦੇ ਉੱਪਰ ਦੀ 4 ਕੁੰਡੇ ਉਲਟਾਵਾਂਗੇ। 1 2 3 4 ਸਿਲਾਈ ਉੱਪਰ ਇਸ ਤਰ੍ਹਾਂ ਵਲ ਮਾਰ ਕੇ ਇਹ ਕੁੰਡੇ ਨੂੰ ਸਿੱਧਾ ਬੁਣ ਲਵਾਂਗੇ। 2 ਕੁੰਡੇ ਸਿੱਧੇ ਬਣਾਂਗੇ। 1 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਖੱਬੀ ਸਿਲਾਈ ਵਿੱਚ ਲੈ ਲਵਾਂਗੇ ਇਹਨੂੰ 4 ਕੁੰਡੇ ਇਹਦੇ ਉੱਪਰ ਦੀ ਉਲਟਾ ਦੇਵਾਂਗੇ। 1 2 3 4 ਸਿਲਾਈ ਉੱਪਰ ਇਸ ਤਰ੍ਹਾਂ ਵਲ ਮਾਰਾਂਗੇ ਇਹ ਕੁੰਡੇ ਨੂੰ ਸਿੱਧਾ ਬੁਣਾਂਗੇ। 2 ਕੁੰਡੇ ਸਿੱਧੇ ਬੁਣਾਂਗੇ। ਦੂਸਰੀ ਸਿਲਾਈ ਪਹਿਲੇ 3 ਕੁੰਡੇ ਉਲਟੇ ਬੁਣਾਂਗੇ। 1 2 3 ਆ ਬਾਲ ਵਾਲੇ ਕੁੰਡੇ ਚੋਂ 5 ਕੁੰਡੇ ਬਣਾਵਾਂਗੇ। 1 ਇਸ ਤਰ੍ਹਾਂ ਵਲ ਮਾਰਾਂਗੇ। 2 3 4 ਤੇ 1 5 3 ਕੁੰਡੇ ਉਲਟੇ ਬੁਣਾਂਗੇ। 1 2 3 ਆ ਬਾਲ ਵਾਲੇ ਕੁੰਡੇ ਚੋਂ ਫਿਰ 5 ਕੁੰਡੇ ਬਣਾਵਾਂਗੇ। 1 2 3 4 1 5 3 ਕੁੰਡੇ ਉਲਟੇ ਬੁਣਾਂਗੇ। 1 2 3 ਇਹ ਬਾਲ ਵਾਲੇ ਕੁੰਡੇ ਚੋਂ ਫਿਰ 5 ਕੁੰਡੇ ਬਣਾਵਾਂਗੇ। 1 2 3 4 ਤੇ 1 5 3 ਕੁੰਡੇ ਉਲਟੇ। 1 2 3 ਇਹ ਬਾਲ ਵਾਲੇ ਕੁੰਡੇ 'ਚ ਫਿਰ 5 ਕੁੰਡੇ ਬਣਾਵਾਂਗੇ। 1 2 3 4 ਤੇ 1 5 3 ਕੁੰਡੇ ਉਲਟੇ ਬਣਾਵਾਂਗੇ। ਤੀਸਰੀ ਸਿਲਾਈ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਚੌਥੀ ਸਿਲਾਈ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ।
ਪੰਜਵੀਂ ਸਿਲਾਈ। 2 ਕੁੰਡਿਆਂ ਦਾ 1 ਕੁੰਡਾ ਕਰਾਂਗੇ। ਖੱਬੀ ਸਿਲਾਈ ਉੱਪਰ ਲਵਾਂਗੇ ਇਸ ਕੁੰਡੇ ਨੂੰ, ਤੇ ਇੱਥੇ ਸਿਰਫ ਆਪਾਂ 2 ਕੁੰਡੇ ਇਹਦੇ ਉੱਪਰ ਦੀ ਉਲਟਾਵਾਂਗੇ। 1 2 ਸਿਲਾਈ ਉੱਪਰ ਇਸ ਤਰ੍ਹਾਂ ਵਲ ਮਾਰਾਂਗੇ ਤੇ ਕੁੰਡੇ ਨੂੰ ਸਿੱਧਾ ਬੁਣਾਂਗੇ। 2 ਕੁੰਡੇ ਸਿੱਧੇ, 2 ਕੁੰਡਿਆਂ ਦਾ 1 ਕੁੰਡਾ। ਇੱਕ ਕੁੰਡਾ ਆਪਾਂ ਖੱਬੀ ਸਿਲਾਈ 'ਚ ਲਵਾਂਗੇ। 4 ਕੁੰਡੇ ਉਲਟਾਵਾਂਗੇ ਇਸ ਵਾਰ। 1 2 3 4 ਸਿਲਾਈ ਉੱਪਰ ਇਸ ਤਰ੍ਹਾਂ ਵਲ ਮਾਰਾਂਗੇ ਤੇ ਕੁੰਡੇ ਨੂੰ ਸਿੱਧਾ ਬੁਣਾਂਗੇ। 2 ਕੁੰਡੇ ਸਿੱਧੇ ਬੁਣਾਂਗੇ। 1 2 2 ਕੁੰਡਿਆਂ ਦਾ 1 ਕੁੰਡਾ ਕਰਾਂਗੇ। ਇਸ ਕੁੰਡੇ ਨੂੰ ਖੱਬੀ ਸਿਲਾਈ 'ਚ ਲਵਾਂਗੇ ਤੇ 4 ਕੁੰਡੇ ਉਲਟਾਵਾਂਗੇ। 1 2 3 4 ਸਿਲਾਈ ਉੱਪਰ ਇਸ ਤਰ੍ਹਾਂ ਵਲ ਮਾਰ ਕੇ ਸਿੱਧਾ ਬੁਣਾਂਗੇ ਇਸ ਕੁੰਡੇ ਨੂੰ। 2 ਕੁੰਡੇ ਸਿੱਧੇ, 2 ਕੁੰਡਿਆਂ ਦਾ 1 ਕੁੰਡਾ ਕਰਾਂਗੇ ਤੇ ਇਸ ਕੁੰਡੇ ਨੂੰ ਖੱਬੀ ਸਿਲਾਈ 'ਚ ਲਵਾਂਗੇ। 4 ਕੁੰਡੇ ਉਲਟਾਵਾਂਗੇ। 1 2 3 4 ਸਿਲਾਈ ਉੱਪਰ ਇਸ ਤਰ੍ਹਾਂ ਵਲ ਮਾਰਾਂਗੇ ਤੇ ਕੁੰਡੇ ਨੂੰ ਸਿੱਧਾ ਬੁਣਾਂਗੇ। 2 ਕੁੰਡੇ ਸਿੱਧੇ, 2 ਕੁੰਡਿਆਂ ਦਾ 1 ਕੁੰਡਾ ਕਰਾਂਗੇ ਤੇ ਇਸ ਕੁੰਡੇ ਨੂੰ ਖੱਬੀ ਸਿਲਾਈ 'ਚ ਲਵਾਂਗੇ ਤੇ 2 ਕੁੰਡੇ ਉਲਟਾਵਾਂਗੇ। 1 2 ਸਿਲਾਈ ਉੱਪਰ ਵਲ ਮਾਰਾਂਗੇ ਤੇ ਇਸ ਕੁੰਡੇ ਨੂੰ ਸਿੱਧਾ ਬੁਣਾਂਗੇ। ਛੇਵੀਂ ਸਿਲਾਈ। 1 ਕੁੰਡਾ ਉਲਟਾ ਬੁਣਾਂਗੇ। ਵਲ ਵਾਲੇ ਕੁੰਡੇ 'ਚੋਂ ਆਪਾਂ 3 ਕੁੰਡੇ ਬਣਾਵਾਂਗੇ। 1 2 3 3 ਕੁੰਡੇ ਉਲਟੇ ਬੁਣਾਂਗੇ। 1 2 3 ਵਲ ਵਾਲੇ ਕੁੰਡੇ 'ਚੋਂ 5 ਕੁੰਡੇ ਬਣਾਵਾਂਗੇ। 1 2 3 4 5 3 ਕੁੰਡੇ ਉਲਟੇ। 1 2 3 ਵਲ ਵਾਲੇ ਕੁੰਡੇ 'ਚੋਂ 5 ਕੁੰਡੇ ਬਣਾਵਾਂਗੇ। 1 2 3 4 1 5 1 2 3 4 1 5 3 ਕੁੰਡੇ ਉਲਟੇ ਬਣਾਂਗੇ। 1 2 3 ਇਹ ਵਲ ਵਾਲੇ ਕੁੰਡੇ 'ਚੋਂ 5 ਕੁੰਡੇ ਬਣਾਵਾਂਗੇ। 1 2 3 4 5 3 ਕੁੰਡੇ ਉਲਟੇ। ਇਸ ਵਲ ਵਾਲੇ ਕੁੰਡੇ 'ਚੋਂ ਆਪਾਂ 3 ਕੁੰਡੇ ਬਣਾਵਾਂਗੇ। 1 2 3 7ਵੀਂ ਸਿਲਾਈ। ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਅੱਠਵੀਂ ਸਿਲਾਈ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 8 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।